ਬਈ ਮਿੱਤਰੋ, ਕੱਲ ਅਸੀਂ ਗਏ ਸੀ ਕਾਂਵਾਂ ਵਾਲੇ ਪੱਤਣ ਤੇ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ। ਕਾਂਵਾਂ ਵਾਲੇ ਪੱਤਣ ਤੇ ਜਿੱਥੇ ਸਤਲੁਜ ਤੇ ਰਾਵੀ ਦਰਿਆ ਇਕੱਠੇ ਹੁੰਦੇ ਆ ਨਾ, ਪਾਕਿਸਤਾਨ ਦੇ ਬਾਰਡਰ ਦੇ ਬਿਲਕੁਲ ਨੇੜੇ, ਉੱਥੇ ਬਈ ਜਾ ਕੇ ਨਾ 12-13 ਪਿੰਡ ਆ ਜਿਹੜੇ, ਉਹ ਇੰਨੇ ਕੁ ਪਾਣੀ ਦੀ ਲਪੇਟ 'ਚ ਆ ਨਾ। ਸਾਹਮਣੇ ਤੁਸੀਂ ਕਿਸ਼ਤੀ ਦੇਖ ਸਕਦੇ ਹੋ। ਇਹ ਦਰਿਆ 'ਚ ਕਿਸ਼ਤੀ ਨਹੀਂ ਫਿਰਦੀ ਵੀਰੇ, ਇਹ ਖੇਤਾਂ 'ਚ ਫਿਰਦੀ ਹੈ। ਝੋਨਾ ਲੱਗਿਆ, ਝੋਨਾ ਦਿਖਦਾ ਨਹੀਂ। ਵੇਖੋ ਮੁੰਜਰਾਂ ਨਿਕਲੀਆਂ ਪਈਆਂ, ਝੋਨੇ ਤੇ ਝੋਨੇ ਤਬਾਹ ਹੋ ਗਏ। ਤੁਸੀਂ ਹਿਸਾਬ ਲਾ ਲਓ, ਆ ਕਿਸ਼ਤੀ ਇੱਕ ਪਿੰਡ ਨੂੰ ਚੱਲੀ ਹੈ ਤੇ ਇਹਦੇ ਕਿਸ਼ਤੀ ਦੇ ਵਿੱਚ ਅਸੀਂ ਬੈਠੇ ਹਾਂ। ਅਸੀਂ ਜਾ ਕੇ ਤੁਹਾਨੂੰ ਉਹ ਪਿੰਡ ਦਿਖਾਵਾਂਗੇ ਅੱਗੇ, ਪਿੰਡ ਦੇ ਹਾਲਾਤ ਕਿਵੇਂ ਦੇ ਨੇ। ਦੇਖੋ ਇੰਨਾ ਪਾਣੀ ਆ, ਤੁਸੀਂ ਡਰੋਨ ਸ਼ਾਟ ਚੈੱਕ ਕਰ ਸਕਦੇ ਹੋ ਉੱਤੋਂ। ਆਹ ਪਿੰਡਾਂ ਦੇ ਪਿੰਡ ਆ ਜਿਹੜੇ ਲਗਾਤਾਰ ਇਸ ਪਾਣੀ ਦੀ ਲਪੇਟ ਦੇ ਵਿੱਚ ਆ। ਝੋਨਾ ਧੱਗਿਆ ਤੇ ਪੱਠੇ ਪੁੱਠੇ ਜਿਹੜੇ ਉਹ ਵੀ ਸਾਰਾ ਕੁਝ ਖਤਮ ਆ। ਮਿੱਤਰੋ, ਕਣਕਾਂ ਵੀ ਬੀਜਣ ਦੀ ਮੈਨੂੰ ਹਜੇ ਤੱਕ ਇਹਨਾਂ ਪਿੰਡਾਂ ਦੇ ਵਿੱਚ ਕੋਈ ਆਸ ਨਹੀਂ ਲੱਗਦੀ। ਜਿੱਥੋਂ ਤੱਕ ਤੁਹਾਡੀ ਨਿਗਾਹ ਜਾਊਗੀ, ਦੂਰ ਦੂਰ ਤੱਕ ਸਾਰੇ ਪਾਣੀ ਪਾਣੀ ਦਿਸੂਗਾ। ਇਹ ਤੁਹਾਨੂੰ ਇੱਕ ਵਾਰੀ ਤਾਂ ਵੇਖਣ 'ਚ ਐਂ ਲੱਗਦਾ ਹੋਊਗਾ ਵੀ ਸਾਰੇ ਪਿੰਡ ਆ ਜਿਹੜੇ ਉਹ ਸਤਲੁਜ ਦਰਿਆ ਦੇ ਵਿੱਚ ਬੈਠੇ ਆ, ਪਰ ਨਹੀਂ ਬਈ, ਹਜੇ ਦਰਿਆ ਤਾਂ ਅੱਗੇ ਸ਼ੁਰੂ ਹੋਣਾ। ਇਹ ਤਾਂ ਸਤਲੁਜ ਦਰਿਆ ਦੇ ਬੰਨ੍ਹ ਤੋਂ ਬਾਹਰਲੇ ਲੋਕ ਆ ਜਿਹੜੇ ਪਿੰਡਾਂ ਦੇ ਵਿੱਚ, ਪਿੰਡ ਦੇ ਪਿੰਡ ਤਬਾਹ ਹੋ ਗਏ, ਜਿਹੜੇ ਨਾ ਝੋਨਾ, ਨਾ ਪੱਠੇ, ਨਾ ਤੂੜੀ। ਲੋਕਾਂ ਦੇ ਘਰਾਂ 'ਚ ਵੀ ਬਈ ਕੁਛ ਨਹੀਂ ਛੱਡਿਆ, ਡਰਮਾਂ 'ਚ ਪਈ ਕਣਕ ਵੀ ਉੱਗ ਰਹੀ। ਤੁਸੀਂ ਹਿਸਾਬ ਲਾ ਬਈ, ਤੁਹਾਨੂੰ ਸੰਨ 47 ਯਾਦ ਆਊਗੀ ਜਦੋਂ ਤੁਸੀਂ ਆਹ ਸੀਨ ਵੇਖੋਗੇ। ਸੇਮ ਨਾਲੇ ਦੇ ਉੱਤੇ ਤੰਬੂ ਲੱਗੇ ਆ, ਤੰਬੂਆਂ ਦੇ ਵਿੱਚ 10 ਕਿੱਲਿਆਂ ਦਾ ਮਾਲਕ, 20 ਕਿੱਲਿਆਂ ਦਾ ਮਾਲਕ ਤੇ 50 ਕਿੱਲਿਆਂ ਦਾ ਮਾਲਕ ਸੇਮ ਨਾਲੇ ਤੇ ਤੰਬੂ ਲਾ ਕੇ ਬੈਠਾ ਬਈ। ਇੱਥੇ ਉਹ ਹਾਲਾਤ ਆ ਸੰਨ 1947 ਵਾਲੇ, ਜਿਹਦੇ 'ਚ ਹਰ ਤਰ੍ਹਾਂ ਦਾ ਪੰਜਾਬੀ ਉੱਜੜ ਕੇ ਪਤਾ ਨਹੀਂ ਕਿੱਥੇ ਜਾ ਕੇ ਕਦੋਂ ਵਸਿਆ। ਇਹਨਾਂ ਲੋਕਾਂ ਨੇ ਨਹੀਂ ਸੋਚਿਆ ਸੀ ਕਿ ਅਸੀਂ ਇਸ ਹਾਲਾਤ ਦੇ ਵਿੱਚ ਹੋਵਾਂਗੇ, ਪਰ ਹੌਸਲਾ ਨਹੀਂ ਹਾਰਿਆ, ਢੇਰੀ ਨਹੀਂ ਢਾਈ। ਤੁਸੀਂ ਦੇਖੋ ਕੈਂਪਾਂ ਦੇ ਵਿੱਚ ਜਿਵੇਂ ਝੁੱਗੀਆਂ ਦੇ ਵਿੱਚ ਵਿਚਾਰੇ ਬੈਠੇ ਇੱਥੇ ਰਹਿੰਦੇ ਆ। ਜਦੋਂ ਵੀ ਪਾਣੀ ਉਤਰਦਾ ਆਪਦੇ ਘਰਾਂ ਨੂੰ ਜਾਣਗੇ, ਪਰ ਹਜੇ ਤੱਕ ਮੈਨੂੰ ਨਹੀਂ ਲੱਗਦਾ ਪਾਣੀ ਉਤਰਨ ਦੀ ਕੋਈ ਆਸ ਹੋਊਗੀ। ਇਹ ਹਾਲਾਤ ਬਣੇ ਪਏ ਆ ਜਿਹੜੇ ਫਾਜ਼ਿਲਕਾ ਜ਼ਿਲ੍ਹੇ ਦੇ ਨਾਲ ਲੱਗਦੇ ਬਾਰਡਰ ਏਰੀਏ ਦੇ ਪਿੰਡਾਂ ਦੇ ਆ। ਆਹ ਦੇਖੋ, ਹੁਣ ਕੋਈ ਮੁਸਲਮਾਨ ਭਰਾ ਸੇਵਾ ਲੈ ਕੇ ਆਇਆ, ਰਾਸ਼ਨ ਲੈ ਕੇ ਆਇਆ। ਅੱਗੇ ਤੁਸੀਂ ਟਰਾਲੀਆਂ ਚੈੱਕ ਕਰਿਓ, ਉਹ ਰਾਸ਼ਨ ਵੰਡ ਰਹੇ ਆ। ਇਹ ਸਾਰੇ ਰਾਸ਼ਨ ਲੈਣ ਵਾਸਤੇ ਜਾਈ ਜਾਂਦੇ ਆ। ਦੇਖੋ ਆ ਟਰਾਲੀਆਂ, ਰਾਜਸਥਾਨ, ਹਰਿਆਣਾ ਨਾਲ ਦੇ ਰਾਜਾਂ ਤੋਂ ਬੜੀ ਮਦਦ ਆਈ ਜਾਂਦੀ ਹੈ ਬਈ। ਬਹੁਤ ਬਹੁਤ ਧੰਨਵਾਦ ਆ ਉਹਨਾਂ ਸਾਰੇ ਭਰਾਵਾਂ ਦਾ, ਬਹੁਤ ਸੇਵਾ ਕੀਤੀ ਉਹਨਾਂ ਨੇ। ਆਹ ਦੇਖੋ, ਆ ਟਰਾਲੀ 'ਚ ਸਾਰਾ ਰਾਸ਼ਨ ਆ ਤੇ ਆ ਗੱਡੀਆਂ ਖੜੀਆਂ ਜਿਹੜੀਆਂ, ਇਸ ਅੰਬੇਦਕਰ ਦੇ NGO ਕੋਈ ਸ਼ਾਇਦ ਝੰਡੇ ਲੱਗੇ ਸੀ ਤੇ ਉਹ ਭਰਾਵਾਂ ਨੇ ਜਿਹੜੀ ਉਹ ਮਦਦ ਭੇਜੀ ਹੈ ਇਹਨਾਂ ਵਾਸਤੇ। ਅਸੀਂ ਆਏ ਆ ਤੇ ਬਾਈ ਦੇ ਪਿੰਡ ਚੰਗੜ ਭੈਣੀ, ਹਾਂਜੀ ਹਾਂਜੀ, ਹਾਂ, ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਵੀ ਫਾਜ਼ਿਲਕਾ। ਤੇ ਹਾਲਾਤ ਵੇਖ ਸਕਦੇ ਆ। ਬਈ ਝੋਨਾ ਕਿਹੜਾ ਸੀ? ਇਹ ਹੈਗਾ ਸੀ 1692। 1692। ਬਈ ਕਿਸ਼ਤੀ ਤੇ ਆਉਣਾ ਪੈਂਦਾ ਇਸ ਪਿੰਡ 'ਚ ਜੇ ਆਉਣੇ ਆ ਤਾਂ ਆਪਾਂ। ਇਹ ਬਈ ਆ ਸਤਲੁਜ ਦਰਿਆ ਆ ਰਹਿ ਗਿਆ ਸਾਈਡ ਤੇ। ਹਾਂਜੀ ਹਾਂਜੀ ਬਈ ਜਿਵੇਂ ਆਹ ਘਰ ਆ ਬਾਈ ਦਾ, ਹਾਂਜੀ ਆ ਸਾਹਮਣੇ, ਹਾਂਜੀ। ਤੇ ਇਹ ਪਰਿਵਾਰ ਹੁਣ ਇਹ ਰਿਸ਼ਤੇਦਾਰੀਆਂ 'ਚ ਜਾਂ ਕਿਵੇਂ ਕੱਢੇ ਗਏ? ਪਰਿਵਾਰ ਰਿਸ਼ਤੇਦਾਰਾਂ 'ਚ ਗਏ ਹੋਇਆ, ਮਾਲ ਪਸ਼ੂ ਪਿੰਡ 'ਚ ਗਿਆ। ਠੀਕ ਹੈ, ਪਿੰਡ 'ਚ। ਹਾਂ ਬਈ ਪਿੰਡ 'ਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇਹ? ਨੁਕਸਾਨ ਤੋਂ ਦੇਖਭਾਲ ਬਾਬਾ ਹੀ ਹੋ ਗਿਆ, ਸੜਕਾਂ 'ਚ ਪਾਣੀ ਭਰਿਆ ਗਿਆ। ਅੱਛਾ, ਬੰਨ ਨਾ ਲਾਉਂਦੇ ਤਾਂ ਪਿੰਡ ਨੂੰ ਵੜ ਜਾਣਾ ਸੀ। ਕਿਹੜਾ ਬੰਨ ਲਾਉਣਾ ਸੀ ਉਹ ਅੱਗੇ? ਸੜਕਾਂ ਦੇ ਉੱਪਰ। ਅੱਛਾ, ਉਹ ਵੀ ਪਿੰਡ 'ਚ ਨਹੀਂ ਪਾਣੀ ਵੜਦਾ? ਪਿੰਡ 'ਚ ਪਾਣੀ ਨਹੀਂ ਵੜ ਦਿੱਤਾ। ਹਾਂ, ਇਹ ਆ ਘਰਾਂ 'ਚ ਪਾਣੀ ਹੁਣ ਨਿਕਲਿਆ ਤਾਂ ਸਫਾਈ ਕਰੀ ਜਾਂਦੇ ਸਾਰੇ। ਹਾਂ ਹਾਂ ਬਈ ਬਹੁਤ ਔਖਾ ਹੋ ਗਿਆ ਯਾਰ, ਇਹ ਤਾਂ ਨੁਕਸਾਨ ਬਹੁਤ ਤਗੜਾ। ਘਰ ਡਿੱਗੇ ਵੀ ਹੋਣਗੇ ਵਿੱਚ? ਹਾਂਜੀ ਹਾਂਜੀ, ਘਰ ਡਿੱਗ ਗਿਆ, ਫਲੱਛਾਂ ਸਾਰਿਆਂ ਨੇ ਬੈਠ ਗਈਆਂ। ਹਾਂ ਬਾਈ, ਫਿਰ ਕੋਈ ਜਿਹੜੇ ਵੀ ਲੋਕ ਆਉਂਦੇ ਆ ਰਾਸ਼ਨ ਰੂਸ਼ਨ ਵਾਲੇ, ਹਾਂਜੀ, ਉਹ ਪਹੁੰਚੀ ਜਾਂਦਾ ਰਾਸ਼ਨ ਸਹੀ? ਹਾਂ, ਤਕਰੀਬਨ ਜਿਹੜੇ ਸਹਾਇਤਾ ਵਾਲੇ ਉਹ ਭੇਜਦੇ ਆ, ਸਰਕਾਰ ਵੱਲੋਂ ਵੀ ਕੁਛ ਨਾ ਕੁਛ ਭੇਜੀ ਜਾਂਦੇ ਆ। ਨਰਿੰਦਰ ਸਿੰਘ ਸੋਣਾ, ਠੀਕ ਹੈ, MLA ਜਿਹੜਾ ਤੂੰ? ਹਾਂ, MLA। ਠੀਕ ਆ, ਉਹਨਾਂ ਵੱਲੋਂ ਫਿਰ ਪਹੁੰਚਦਾ। ਕਿੰਨਾ ਪਾਣੀ ਸੀ ਬਈ ਇੱਥੇ ਜਿੱਥੇ ਆਪਾਂ ਖੜੇ ਹਾਂ? ਤਕਰੀਬਨ 8-9 ਫੁੱਟ ਹੈਗਾ ਸੀ ਜੀ। ਸੜਕ ਸਾਰੀ ਢਕੀ ਸੀ? ਹਾਂਜੀ ਹਾਂਜੀ। ਕਿੰਨੇ ਦਿਨ ਹੋਏ ਇਹਨੂੰ ਲਏ? ਇਹਨੂੰ ਹੋ ਗਿਆ ਅੱਜ ਤਕਰੀਬਨ 18-19 ਦਿਨ ਹੋ ਗਏ ਚੱਲਦਿਆਂ ਨੂੰ। ਰਾਤ ਕੱਲ੍ਹ ਹੀ ਉਤਰਿਆ ਸੀ। ਠੀਕ ਹੈ, ਇੱਥੇ ਆਪਣੇ ਪਰਲੀ ਸਾਈਡ, ਚੌਂਕੀ ਦੇ ਪਰਲੀ ਸਾਈਡ 5 ਕਿੱਲੇ। ਠੀਕ ਹੈ ਬਈ, ਜਿਹੜਾ ਆਹ ਦਰਿਆ ਆਉਂਦਾ ਆ ਤਾਂ ਯਾਰ ਤੇਰੇ ਪਿੰਡ ਨੂੰ ਉੱਥੋਂ ਸੜਕ ਆਉਂਦੀ ਜਿਵੇਂ ਉਹ ਬੋਟ ਆਈ ਜਾਂਦੀ ਉਹ? ਹਾਂ ਹਾਂ, ਨਹੀਂ ਆਉਂਦੀ ਸੀ ਆ ਥਾਣੀ ਤੋਂ ਹੋਲੀ ਸਾਈਡ, ਕੱਚਾ ਆਉਂਦੀ ਸੀ। ਕੱਚਾ ਰਸਤਾ ਹੀ ਆ ਹਜੇ? 52 ਲੱਗਿਆ ਹੋਇਆ। ਨਹੀਂ, ਪਿੰਡ ਨੂੰ ਹਜੇ ਪੱਕੀ ਸੜਕ ਨਹੀਂ ਬਣੀ? ਪੱਕੀ ਸੜਕ ਤਾਂ ਮੇਨ ਤਾਂ ਆ ਹੀ ਬਣੀ ਸੀ। ਆਹ ਆਉਂਦੀ ਉਹ ਪਿੰਡੋਂ ਵਲ ਕੇ, ਜਿਹੜਾ ਉਹ ਸਿੱਧਾ ਜਾ ਕੇ ਪਿੰਡੋਂ ਮੁੜ ਕੇ ਫਿਰ ਇੱਧਰ ਆ। ਠੀਕ ਉਹ ਤਾਂ ਆਰਜੀ ਹੈਗੀ ਸੀ। ਠੀਕ ਹੈ, 52 ਲੱਗਿਆ ਸੀ, ਉਹ ਵੀ ਠਹਿ ਗਿਆ। ਠੀਕ ਹੈ।
ਜਿਵੇਂ ਅੱਜ 20-25 ਦਿਨਾਂ ਤੋਂ ਬਾਅਦ ਇਹ ਬਾਈ ਆਪਦੇ ਪਿੰਡ ਪਹੁੰਚਿਆ ਬਈ। ਪਿੰਡ ਆ ਕੇ ਆਪਦੇ ਘਰ ਦੀ ਅੱਜ ਸਫਾਈ ਕਰਨ ਤੇ ਲੱਗਿਆ ਹੋਇਆ। ਇਸ ਬਾਈ ਨੇ ਦੇਖੋ ਇੱਕ ਕਮਰਾ ਉਹ ਵੀ ਕੋਠਾ ਬਹਿ ਗਿਆ ਤੇ ਤੇੜਾਂ ਚੱਲ ਗਈਆਂ। 3-3 4-4 ਫੁੱਟ ਪਾਣੀ ਇਹਦੇ ਕਮਰੇ ਦੇ ਅੰਦਰ ਸੀ। ਬਾਕੀ ਪਰਿਵਾਰ ਆ ਇਹਦਾ ਜਿਹੜਾ ਉਹ ਅਜੇ ਵੀ ਬਾਹਰ ਆ। ਤੇ ਸਾਰੀਆਂ ਗੱਲਾਂ ਬਾਤਾਂ ਕਰਦੇ ਕਰਦੇ ਸਾਨੂੰ ਕਿਸ਼ਤੀ ਲੈਣ ਆ ਗਈ ਦੁਬਾਰਾ। ਉਹ ਕਹਿੰਦੇ ਬਾਈ ਦੁਬਾਰਾ ਸਾਡਾ ਗੇੜਾ ਨਹੀਂ ਲੱਗਣਾ ਤੇ ਹੁਣ ਆ ਜਾਓ। ਤੇ ਅਸੀਂ ਬਾਈ ਕਿਸ਼ਤੀ ਤੇ ਬਹਿ ਕੇ ਫੇਰ ਵਾਪਸ ਉਸੇ ਥਾਂ ਤੇ ਚੱਲਣ ਲੱਗੇ ਸੀ ਜਿੱਥੇ ਸਾਨੂੰ ਇਹ ਲੈ ਕੇ ਆਏ ਸੀ।